ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਅੱਜ ਮੈਂ ਤੁਹਾਡੇ ਲਈ ਬਹੁਤ ਇੰਟਰਸਟਿੰਗ ਟੌਪਿਕ ਲੈ ਕੇ ਹਾਜ਼ਰ ਹੋਈ ਹਾਂ। ਉੱਦਾਂ ਤਾਂ ਸਾਨੂੰ ਚੰਗਾ ਲੱਗਦਾ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਪੋਲੀਟੀਕਲ ਕੋਈ ਗੱਲ ਹੋਏ, ਭਾਵੇਂ ਉਹ ਅਮਰੀਕਨ ਪੋਲੀਟਿਕਸ, ਪੰਜਾਬ ਪੋਲੀਟਿਕਸ, ਕਿੱਥੇ ਦੀ ਵੀ ਪੋਲੀਟਿਕਸ ਤੁਸੀਂ ਲੈ ਲਓ, ਲੋਕਲ ਕਮਿਊਨਿਟੀ ਸਿਟੀ ਕਾਊਂਸਲ ਇਲੈਕਸ਼ਨ, ਇਹੋ ਜਿਹੀ ਚੀਜ਼ਾਂ ਦੇ ਬਾਰੇ ਅਕਸਰ ਅਸੀਂ ਤੁਹਾਡੇ ਨਾਲ ਪ੍ਰੋਗਰਾਮ ਸਾਂਝੇ ਕਰਦੇ ਹਾਂ। ਬਟ ਉਸ ਤੋਂ ਇਲਾਵਾ ਕਦੀ ਕਵਾਰ ਇਹੋ ਜਿਹੇ ਟੌਪਿਕ ਨੂੰ ਲੈ ਕੇ ਆਉਣਾ ਪੈਂਦਾ ਹੈ ਜਿਹਦਾ ਨਾ ਕਿ ਸਿਰਫ ਪੋਲੀਟਿਕਸ 'ਤੇ ਇਨਫਲੂਐਂਸ ਜਾਂ ਇੰਪੈਕਟ ਹੈਗਾ, ਬਟ ਸਾਡੀ ਜੋ ਸੁਸਾਇਟੀ ਹੈ, ਸਾਡੀ ਕਮਿਊਨਿਟੀ ਦੇ ਹੋਰ ਵੱਖ-ਵੱਖ ਕਿੰਨੇ ਏਰੀਆਜ਼ 'ਤੇ ਉਹ ਇੰਪੈਕਟ ਕਰਦੀ ਹੈ। ਖਾਸ ਕਰਕੇ ਜਦੋਂ ਅਸੀਂ ਨਵੀਂ ਟੈਕਨੋਲੋਜੀ ਦੀ ਗੱਲ ਕਰਦੇ ਹਾਂ, ਉੱਦਾਂ ਤਾਂ ਆਮ ਲੋਕੀ ਨਵੀਂ ਟੈਕਨੋਲੋਜੀ ਦੇ ਨਾਲ ਤਦ ਹੀ ਵਾਕਿਫ ਹੁੰਦੇ ਆ ਜਦੋਂ ਉਹ ਪੁਰਾਣੀ ਹੋ ਜਾਂਦੀ ਹੈ। ਬਟ ਅੱਜ ਅਸੀਂ ਇੱਕ ਇਹੋ ਜਿਹੀ ਨਵੀਂ ਟੈਕਨੋਲੋਜੀ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਇੰਟਰਨੈਟ ਨੂੰ ਵੀ ਮਾਤ ਕਰ ਦੇਗੀ। ਆਈ ਮੀਨ, ਜਿੱਥੇ ਅਸੀਂ ਕਹਿੰਦੇ ਸੀ ਨਾ ਕਿ ਇੰਟਰਨੈਟ ਕਿੰਨਾ ਪਾਵਰਫੁਲ ਟੂਲ ਹੈ, ਦੁਨੀਆ ਦੀ ਸਾਰੀ ਨੌਲੇਜ, ਕੁਛ ਵੀ ਤੁਸੀਂ ਗੂਗਲ ਕਰ ਲਓ, ਤੁਸੀਂ ਲੱਭ ਸਕਦੇ ਹੋ। ਕੋਈ ਵੀ ਚੀਜ਼ ਬਾਰੇ ਤੁਸੀਂ ਜਾਣਕਾਰੀ ਪਾਣੀ ਹੈ ਇੰਟਰਨੈਟ 'ਚ, ਗੂਗਲ 'ਚ ਉਹਨੂੰ ਪਾ ਕੇ ਤੁਸੀਂ ਉਹਦੇ ਬਾਰੇ ਕੁਛ ਨਾ ਕੁਛ ਤਾਂ ਤੁਹਾਨੂੰ ਮਿਲ ਹੀ ਜਾਂਦਾ ਹੈ। ਕੋਈ ਵੈਬਸਾਈਟ, ਕੋਈ ਨਿਊਜ਼ ਆਰਟੀਕਲ, ਕੋਈ ਪਬਲਿਸ਼ਡ ਪੇਪਰ, ਕੁਛ ਨਾ ਕੁਛ ਤਾਂ ਬੰਦਾ ਲੱਭ ਹੀ ਲੈਂਦਾ ਹੈ। ਬਟ ਉੱਥੇ ਕਿੰਨੀ ਕਮੀਆਂ ਸੀਗੀਆਂ, ਰਾਈਟ। ਗੂਗਲ ਦਾ ਜੋ ਮਾਡਲ ਸੀਗਾ ਮੈਂ ਇਸ ਕਰਕੇ ਕਹਿ ਰਹੀ ਹਾਂ ਬਿਕੋਜ਼ ਇੱਕ ਨਵੀਂ ਚੀਜ਼ ਹੁਣ ਅਸੀਂ ਡਿਸਕਸ ਕਰਨ ਜਾ ਰਹੇ ਹਾਂ। ਬਟ ਗੂਗਲ ਦਾ ਜੋ ਮਾਡਲ ਸੀਗਾ ਉਹਦੇ ਵਿੱਚ ਅਗਰ ਤੁਸੀਂ ਕੋਈ ਲੰਬਾ ਸਵਾਲ ਪੁੱਛਣਾ ਸੀ, ਫਰਜ਼ ਕਰੋ ਕੋਈ ਜਿੱਦਾਂ ਹਿਸਟਰੀ ਦਾ ਪੇਪਰ ਕੋਈ ਲਿਖ ਰਿਹਾ ਹੈ, ਉਹਦੇ ਵਿੱਚ 2-3 ਵੱਡੇ ਅਗਰ ਤੁਸੀਂ ਸਵਾਲ ਪੁੱਛਣੇ ਸੀ, ਉਹ ਚੀਜ਼ ਤੁਸੀਂ ਗੂਗਲ ਤੋਂ ਨਹੀਂ ਲੈ ਸਕਦੇ। ਤੁਸੀਂ ਇੱਕ ਇੱਕ ਕਰਕੇ ਛੋਟੀ ਇਨਫੋਰਮੇਸ਼ਨ ਦੀ ਪੀਸਿਸ ਜ਼ਰੂਰ ਲੱਭ ਸਕਦੇ ਹੋ, ਬਟ ਉਹ ਜੋ ਲਾਰਜਰ ਆਰਗੂਮੈਂਟ ਹੈਗਾ ਉਹ ਤੁਹਾਡਾ ਆਪਣਾ ਹੋਣਾ ਚਾਹੀਦਾ। ਅੱਜ ਅਸੀਂ ਇੱਕ ਇਹੋ ਜਿਹੀ ਟੈਕਨੋਲੋਜੀ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਉਸ ਮੁਕਾਮ ਨੂੰ ਪਾਰ ਕਰ ਚੁੱਕੀ ਹੈ। Launched in November 2022, 2 ਮਹੀਨੇ ਪਹਿਲੇ, ਇੱਕ ਪਲੈਟਫਾਰਮ, ਉੱਦਾਂ ਹੀ ਪ੍ਰੋਟੋਟਾਈਪ ਪਲੈਟਫਾਰਮ ਲਾਂਚ ਕੀਤਾ ਗਿਆ ਇੰਟਰਨੈਟ 'ਤੇ, ਜਿਹਦੇ ਵਿੱਚ ਤੁਸੀਂ ਪੂਰਾ ਇੱਕ ਹਿਸਟਰੀ ਪੇਪਰ ਦਾ ਸਵਾਲ ਪੁੱਛ ਕੇ ਇੱਕ ਪੂਰਾ ਹਿਸਟਰੀ ਪੇਪਰ ਜਨਰੇਟ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਇੱਕ ਫਿਲੋਸੋਫੀਕਲ ਸਵਾਲ ਪੁੱਛ ਸਕਦੇ ਹੋ, ਜਿਹਦੇ ਵਿੱਚ ਤੁਸੀਂ ਕੁਛ ਵੀ ਕੰਪਲਿਕੇਟਡ ਆਰਗੂਮੈਂਟ ਪੁੱਛ ਸਕਦੇ ਹੋ, ਜਿਹਦੇ ਵਿੱਚ ਅਗਰ ਤੁਸੀਂ ਲਾਅ ਸਕੂਲ ਦਾ ਲਾਅ ਐਗਜ਼ਾਮ ਦੇਣ ਜਾ ਰਹੇ ਹੋ, ਜੋ ਕੰਪਲਿਕੇਟਡ ਉਹ ਐਲਸੈਟਸ ਦੇ ਸਵਾਲ ਹੁੰਦੇ ਉਹ ਪਾ ਕੇ ਇੱਕ ਜਵਾਬ ਜਨਰੇਟ ਕਰ ਸਕਦੇ ਹੋ। ਇਹ ਨਵਾਂ ਪਲੈਟਫਾਰਮ ChatGPT ਅੱਜ ਦੀ ਡੇਟ ਦੇ ਵਿੱਚ ਹੈਡਲਾਈਨਸ ਬਣਾ ਰਿਹਾ ਹੈ। ਭਾਵੇਂ ਇਹਦੀ ਚਰਚਾ ਇੱਕ ਨਵੀਂ ਟੈਕਨੋਲੋਜੀ ਦੀ ਜ਼ਿਆਦਾ ਨਹੀਂ ਹੋ ਰਹੀ, ਇੱਕ ਵਾਰੀ ਫਿਰ ਮੈਂ ਇੱਥੇ ਕਹਿਣਾ ਚਾਹਾਂਗੀ, ਛੇਤੀ ਹੀ ਹਰ ਇੱਕ ਕੋਈ ਮੇਨ ਸਟ੍ਰੀਮ ਮੀਡੀਆ ਇਸ ਟੈਕਨੋਲੋਜੀ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਕੋਈ ਨਾ ਕੋਈ ਪ੍ਰੋਗਰਾਮਿੰਗ, ਕੋਈ ਨਾ ਕੋਈ ਜਾਣਕਾਰੀ ਸ਼ੇਅਰ ਕਰਨ ਨੂੰ ਹਾਜ਼ਰ ਹੋਏਗਾ, ਬਿਕੋਜ਼ ਇਹ ਟੈਕਨੋਲੋਜੀ ਇੱਕ ਨਵਾਂ ਚੈਪਟਰ ਲੈ ਕੇ ਆਈ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ। ਇਹਨੂੰ ਕਿਹਾ ਜਾਂਦਾ ਹੈ ਜਨਰੇਟਿਵ ਆਰਟੀਫਿਸ਼ੀਅਲ ਇੰਟੈਲੀਜੈਂਸ। ਐਂਡ ਇਹਦਾ ਸਭ ਤੋਂ ਪਹਿਲਾ ਤੁਸੀਂ ਕਹਿ ਲਓ ਇਸਤੇਮਾਲ ਕੀਤਾ ਜਾ ਰਿਹਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚ, ਕਾਲਜਿਸ, ਯੂਨੀਵਰਸਿਟੀਜ਼ ਦੇ ਵਿੱਚ। ਇਨਫੈਕਟ ਕੁਝ ਕਾਲਜਿਸ ਹੁਣ ਇਹ ਦੇਖ ਰਹੇ ਹੈ ਕਿ ਉਹਨਾਂ ਦੇ ਜੋ ਟ੍ਰੈਡੀਸ਼ਨਲ ਟੀਚਿੰਗ ਮਾਡਲ ਸੀਗੇ, ਜਿੱਥੇ ਉਹ ਸਟੂਡੈਂਟਸ ਨੂੰ ਕਹਿੰਦੇ ਸੀ ਇਸ ਟੌਪਿਕ ਉੱਤੇ ਪੇਪਰ ਤੁਸੀਂ ਲਿਖ ਕੇ ਸਬਮਿਟ ਕਰੋ, ਹੁਣ ChatGPT 'ਤੇ ਜਾ ਕੇ ਸਟੂਡੈਂਟਸ ਪੂਰੇ ਵੱਡੇ ਲੈਂਥੀ ਪੇਪਰਸ ਆਪ ਨਹੀਂ ਲਿਖ ਰਹੇ, ਕੰਪਿਊਟਰ ਤੋਂ ਲਿਖਵਾ ਰਹੇ ਹੈ। ਐਂਡ ਕੰਪਿਊਟਰ ਨੂੰ ਲਿਟਰਲੀ ਸੈਕਿੰਡਸ ਲੱਗਦੇ ਹੈ ਇੱਕ ਇਹੋ ਜਿਹਾ ਰਿਸਰਚ ਪੇਪਰ ਲਿਖਣ ਦੇ ਲਈ, ਜਿਹਦੇ ਅਗਰ ਉਹ ਸਟੂਡੈਂਟ ਨੇ ਲਿਖਣੇ ਹੋਣ ਉਹਨੂੰ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਹੈ। ਮਾਈਕਰੋਸਾਫਟ, ਆਫ ਕੋਰਸ, ਮਾਈਕਰੋਸਾਫਟ ਨੂੰ ਕੌਣ ਨਹੀਂ ਜਾਣਦਾ, ਇਸ ਟੈਕਨੋਲੋਜੀ ਦੇ ਵਿੱਚ ਅਗਰੈਸਿਵਲੀ ਆਪਦੀ ਇਨਵੈਸਟਮੈਂਟ ਪਾ ਰਹੀ ਹੈ, ਆਲਰੇਡੀ ਬਿਲੀਅਨਸ ਆਫ ਡਾਲਰਸ ਪਾ ਚੁੱਕੀ ਹੈ। ਐਂਡ ਇਸ ਕੰਪਨੀ ਓਪਨ AI ਜਿਨ੍ਹਾਂ ਨੇ ChatGPT ਨੂੰ ਲਾਂਚ ਕੀਤਾ ਹੈ, ਜਦੋਂ ਲਾਂਚ ਕੀਤਾ ਸੀ ਉਹਨਾਂ ਦੀ ਵੈਲਿਊਏਸ਼ਨ 29 ਬਿਲੀਅਨ ਡਾਲਰਸ ਆਲਰੇਡੀ ਹੋ ਚੁੱਕੀ ਸੀ। ਸੋ ਯੂ ਕੈਨ ਸੀ ਕਿ ਕਿਸ ਡਾਇਰੈਕਸ਼ਨ ਦੇ ਵਿੱਚ ਇਹ ਟੈਕਨੋਲੋਜੀ ਜਾ ਰਹੀ ਹੈ। ਐਂਡ ਅਗਰ ਮਾਈਕਰੋਸਾਫਟ ਆਲਰੇਡੀ ਬਿਲੀਅਨਸ ਇਹਦੇ ਵਿੱਚ ਪਾ ਰਿਹਾ, ਦੈਨ ਯੂ ਕੈਨ ਆਲਸੋ ਇਮੈਜਿਨ ਕਿ ਇਹੋ ਜਿਹੀ ਟੈਕਨੋਲੋਜੀ ਦੀ ਪੋਲੀਟੀਕਲ ਇੰਪਲੀਕੇਸ਼ਨਸ ਕੀ ਹੋਣਗੀਆਂ। ਭਾਵੇਂ ਉਹ
ਕੁਛ ਰੈਗੂਲਰ ਚੀਜ਼ਾਂ ਹੋਣ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਜੋ ਸਾਡੇ ਇਲੈਕਟਿਡ ਅਫੀਸ਼ੀਅਲਸ ਹਨ ਉਹਨਾਂ ਦਾ ਜੋ ਰਿਸਰਚ ਰਾਈਟਿੰਗ ਲੈਜਿਸਲੇਟਿਵ ਕੰਮ ਹੁੰਦਾ ਹੈ ਉਹਨੂੰ ਅਗਰ ਇੱਕ ਰੋਬੋਟ ਕਰ ਰਿਹਾ ਉਹਦਾ ਕੀ ਇੰਪਲੀਕੇਸ਼ਨ ਉਹਦੀ ਕੀ ਇੰਪੈਕਟ ਹੋ ਸਕਦਾ ਹੈ ਵਰਸਸ ਜਿਸ ਤਰ੍ਹਾਂ ਅਸੀਂ 2016 ਦੇ ਵਿੱਚ ਦੇਖਿਆ ਸੀ ਕਿ ਰਸ਼ੀਆ ਨੇ US ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੇ ਲਈ ਕਿੰਨੇ ਫੇਕ ਅਕਾਊਂਟਸ ਕਿੰਨੇ ਬੌਟਸ ਯੂਜ਼ਰਸ ਨੂੰ ਟਵਿੱਟਰ ਤੇ ਫੇਸਬੁੱਕ ਤੇ ਇਸਤੇਮਾਲ ਕੀਤਾ ਉਹਨਾਂ ਦੀ ਤਾਂ ਫਿਰ ਵੀ ਇੱਕ ਹਿਊਮਨ ਟੀਮ ਸੀਗੀ ਇਹੋ ਜਿਹੀ ਟੈਕਨੋਲੋਜੀ ਦੇ ਨਾਲ ਤਾਂ ਉਹਦੀ ਵੀ ਲੋੜ ਨਹੀਂ ਹੋਣੀ once again ਇੱਕ ਨਵਾਂ ਚੈਪਟਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਏਰੀਆ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਐਂਡ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਆਉਂਦੀ ਹੈ ਲੋਕੀ ਇਹ ਜ਼ਰੂਰ ਹਮੇਸ਼ਾ ਸੋਚਦੇ ਹੈ ਕਿ ਇਹਦੇ ਨਾਲ ਸਾਡੀ ਸੁਸਾਇਟੀ 'ਤੇ ਭਾਵੇਂ ਉਹ ਜੌਬਸ ਹੋਣ ਭਾਵੇਂ ਐਜੂਕੇਸ਼ਨ ਹੋਏ ਭਾਵੇਂ ਪੋਲੀਟਿਕਸ ਹੋਏ ਭਾਵੇਂ ਉਹ ਕਮਿਊਨਿਟੀ ਇੱਕ ਦੂਜੇ ਨਾਲ ਕਨੈਕਟ ਕਿਸ ਤਰ੍ਹਾਂ ਹੁੰਦੀ ਹੈ ਇਨ ਸਾਰੀ ਚੀਜ਼ਾਂ 'ਤੇ ਕੀ ਇੰਪੈਕਟ ਹੋਏਗਾ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਇਹੀ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ ਖਾਸ ਕਰਕੇ ਜਿੱਥੇ ਚੈਟ GPT ਇਹ ਜੋ ਨਵਾਂ ਪਲੈਟਫਾਰਮ ਲਾਂਚ ਕੀਤਾ ਗਿਆ ਹੈ ਇਹ ਜੋ ਨਵੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਹੈਗੀ ਇਹਦਾ ਤੁਹਾਡੀ ਜ਼ਿੰਦਗੀ ਉੱਤੇ ਕੀ ਇੰਪੈਕਟ ਹੋਣ ਜਾ ਰਿਹਾ ਹੈ ਇਹਨੂੰ ਸਮਝਣ ਲਈ ਸਾਡੇ ਨਾਲ ਬਹੁਤ ਹੀ ਐਕਸਪਰਟ ਖਾਸ ਕਰਕੇ ਟੈਕਨੋਲੋਜੀ ਦੇ ਏਰੀਆ ਦੇ ਵਿੱਚ ਗੈਸਟਸ ਜੁੜੇ ਹਨ ਤੇ ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅੱਜ ਅਸੀਂ ਇੱਕ ਬਹੁਤ ਹੀ ਇੰਟਰਸਟਿੰਗ ਟੌਪਿਕ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਭਾਵੇਂ ਅੱਜ ਸ਼ਾਇਦ ਇਸ ਮੁੱਦੇ ਦੀ ਜ਼ਿਆਦਾ ਚਰਚਾ ਨਹੀਂ ਹੋ ਰਹੀ ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਟੈਕਨੋਲੋਜੀ ਨੂੰ ਲੈ ਕੇ ਦਿਨ ਬਰ ਦਿਨ ਵੱਧਦੀ ਹੋਈ ਕਨਵਰਸੇਸ਼ਨਸ ਤੁਸੀਂ ਜ਼ਰੂਰ ਸੁਣੋਗੇ ਖਾਸ ਕਰਕੇ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਬਿਕੋਜ਼ ਇਹ ਇੱਕ ਇਹੋ ਜਿਹੀ ਟੈਕਨੋਲੋਜੀ ਹੈਗੀ ਜੋ ਕਿ ਕੁਛ ਮੈਂ ਕਹਾਂਗੀ ਛੋਟੇ ਸਮੇਂ ਦੇ ਵਿੱਚ ਸਾਡੀ ਸਾਰਿਆਂ ਦੀ ਜ਼ਿੰਦਗੀ 'ਤੇ ਇੱਕ ਬਹੁਤ ਵੱਡਾ ਇੰਪੈਕਟ ਲੈ ਕੇ ਆਊਗੀ ਇਨਫੈਕਟ ਆਲਰੇਡੀ ਇਹ ਇੰਪੈਕਟ ਵੇਖਣ ਨੂੰ ਮਿਲ ਰਿਹਾ ਇਹਨੂੰ ਸੁਸਾਇਟੀ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਕਿਸ ਤਰ੍ਹਾਂ ਅਸੀਂ ਐਕਸਪੈਕਟ ਕਰ ਸਕਦੇ ਹਾਂ ਇਹਦਾ ਇਨਫਲੂਐਂਸ ਕਿਸ ਤਰ੍ਹਾਂ ਵੱਧਦੇ ਹੋਏ ਅਸੀਂ ਐਕਸਪੈਕਟ ਕਰ ਸਕਦੇ ਹਾਂ ਇਨ ਚੀਜ਼ਾਂ ਬਾਰੇ ਡਿਸਕਸ਼ਨ ਕਰਨ ਲਈ ਅੱਜ ਇੱਕ ਬਹੁਤ ਹੀ ਇਨਫੋਰਮਡ ਅਤੇ ਇਨਸਾਈਟਫੁਲ ਪੈਨਲ ਸਾਡੇ ਨਾਲ ਜੁੜਿਆ ਖਾਸ ਕਰਕੇ ਜਿੱਥੇ ਐਡਵਾਂਸ ਟੈਕਨੋਲੋਜੀ ਦੀ ਗੱਲ ਆਉਂਦੀ ਐਂਟਰਪ੍ਰੀਨਿਓਰਸ਼ਿਪ ਦੀ ਗੱਲ ਆਉਂਦੀ ਤੇ ਇਹੋ ਜਿਹੇ ਮੁੱਦਿਆਂ ਦੀ ਗੱਲ ਆਉਂਦੀ ਇੱਕ ਵਾਰੀ ਫਿਰ ਮੈਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ ਸਾਡੇ ਰਿਟਰਨ ਗੈਸਟ ਜੋ ਕਿ ਹਮੇਸ਼ਾ ਇਹੋ ਜਿਹੇ ਮੁੱਦਿਆਂ ਦੇ ਵਿੱਚ ਸਾਡੇ ਨਾਲ ਜੁੜਦੇ ਹਨ ਜੈਸੀ ਮਾਨ ਜੀ ਜੁਆਇਨਿੰਗ ਅਸ ਫਰਮ ਟੈਕਸਸ ਸਭ ਤੋਂ ਪਹਿਲੇ ਜੈਸੀ ਜੀ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਅਤੇ ਇੰਦਰਜੀਤ ਸਿੰਘ ਜੀ ਜੋ ਕਿ ਫਾਈਨੈਂਸ ਅਤੇ ਟੈਕਨੋਲੋਜੀ ਸੈਕਟਰ ਦੇ ਵਿੱਚ ਖੁਦ ਵੀ ਜੁੜੇ ਹਨ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਸਤਿ ਸ਼੍ਰੀ ਅਕਾਲ So good to have you both. Dono tusi Texas to jud rahe ho. We hope you have better weather than New York. Jesse ji, obviously ਤੁਹਾਡੀ background ਕੌਣ ਨਹੀਂ ਜਾਣਦਾ. You know, really infamous entrepreneur in our community ਨਾ ਕਿ ਸਿਰਫ ਤੁਸੀਂ ਹਾਈ ਟੈਕ ਦੇ ਵਿੱਚ ਆਪ ਦਾ ਨਾਂ ਕਮਾਇਆ but then you went on to sell your company for a ridiculous amount and continue to work and guide us all in these type of topics so thank you ਤੁਸੀਂ ਹਮੇਸ਼ਾ ਸਾਡੇ ਨਾਲ ਜੁੜਦੇ ਹੋ and of course ਇੰਦਰਜੀਤ ਜੀ a new face on the program good to have you and ਉਮੀਦ ਹੈ ਕਿ ਅੱਜ ਇਸ ਥੋੜੇ ਜਿਹੇ ਕੰਪਲਿਕੇਟਡ ਮੁੱਦੇ ਨੂੰ ਲੈ ਕੇ ਤੁਸੀਂ ਦੋਨੋਂ ਸਿੰਪਲ ਸ਼ਬਦਾਂ ਦੇ ਵਿੱਚ ਸਾਡੇ ਲਈ ਤੇ ਸਾਡੇ ਦਰਸ਼ਕਾਂ ਲਈ ਸਾਨੂੰ ਇਹ ਦੱਸ ਪਾਓਗੇ ਕਿ ਇਹ ਨਵੀਂ ਟੈਕਨੋਲੋਜੀ ਹੈ ਕੀ ਤੇ ਕਿਸ ਤਰ੍ਹਾਂ ਇਹ ਸਾਡੀ ਸਾਰਿਆਂ ਦੀ ਜ਼ਿੰਦਗੀ ਤੇ ਸੁਸਾਇਟੀ ਤੇ ਬਹੁਤ ਵੱਡਾ ਇੰਪੈਕਟ ਲੈ ਕੇ ਆਉਣ ਜਾ ਰਹੀ ਹੈ ਜੈਸੀ ਜੀ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਬਿਕੋਜ਼ ਯੂ ਆਰ ਟੈਲਿੰਗ ਮੀ ਕਿ ਇੱਕ ਪ੍ਰੈਕਟੀਕਲ ਤੁਸੀਂ ਡੇ ਟੂ ਡੇ ਇਸ ਟੈਕਨੋਲੋਜੀ ਨੂੰ ਲੈ ਕੇ ਨਾ ਕਿ ਸਿਰਫ ਕਨਵਰਸੇਸ਼ਨਸ ਕਰ ਰਹੇ ਹੋ ਪਿਛਲੇ ਸਾਲ ਤੋਂ ਇਹ ਚੀਜ਼ਾਂ ਬਾਰੇ ਪ੍ਰੋਫੈਸ਼ਨਲ ਸੈਕਟਰ ਦੇ ਵਿੱਚ ਤੁਸੀਂ ਇਨਵੋਲਵਡ ਹੋ ਸੋ ChatGPT was officially only launched in November 2022 मतलब 2-2.5 महीने मसी होए 2 महीने मैं कहांगी भी नहीं होए हले and this technology the company जिन्हें launch किया है इसनु OpenAI was already valued at $29 billion at the onset. Microsoft, जो कि बहुत वड्डी of course well-known company, already billions of dollars the investment पा चुकी है. Jesse ji, what is so special about ChatGPT? And ਜਦੋਂ ਅਸੀਂ artificial intelligence ਦੀ ਗੱਲ ਕਰਦੇ ਹਾਂ, why is it different than how we understand artificial intelligence? Well,
ਸਿੰਪਲ ਟਰਮਸ ਦੇ ਵਿੱਚ ਜੇ ਤੁਸੀਂ ਦੇਖੋ ਸਾਡੇ ਸਾਰਿਆਂ ਦੇ ਵਿੱਚ ਇੰਡੀਵਿਜੂਅਲਸ ਦੀ ਨੌਲੇਜ ਹੈ, ਐਕਸਪੀਰੀਅੰਸ ਹੈ ਓਵਰ ਟਾਈਮ। ਤੇ ਜੇ ਅਸੀਂ ਸੋਚੀਏ ਵੀ ਇਹ ਨੌਲੇਜ ਲੈ ਕੇ ਹਰੇਕ ਪਰਸਨ ਦੀ ਇਹਨੂੰ ਕਲੈਕਟਿਵਲੀ ਪਾ ਕੇ ਮਸ਼ੀਨ ਦੇ ਵਿੱਚ ਪਾ ਦਈਏ, ਸਾਰਾ ਐਕਸਪੀਰੀਅੰਸ ਡੇਟਾ ਕੰਟੈਂਟ ਅਸੀਂ ਇਕੱਠਾ ਕਰਕੇ ਇੱਕ ਮਸ਼ੀਨ ਦੇ ਵਿੱਚ ਪਾ ਦਈਏ ਤੇ ਫਿਰ ਉਹ ਮਸ਼ੀਨ ਨੂੰ ਟ੍ਰੇਨ ਕਰ ਦਈਏ ਕਿ ਵੀ ਉਹ ਸਾਰੀ ਨੌਲੇਜ ਨੂੰ ਕਿਵੇਂ ਇਕੱਠਾ ਕਰਕੇ ਉਹਦਾ ਸਭ ਤੋਂ ਸਮਾਰਟ ਡਿਸੀਜਨ ਕਿੱਦਾਂ ਬਣਾਇਆ ਜਾ ਸਕਦਾ। ਤੇ ਦੇਖੋ ਜਿਵੇਂ I have expertise in real estate, a lot of other people have expertise in real estate, ਤੇ ਅਸੀਂ ਸਾਰਿਆਂ ਦੀ ਬੈਕਗਰਾਉਂਡ ਨੂੰ ਹੁਣ ਇਕੱਠਾ ਕਰਕੇ we create something that's smarter than any of us. But in a way it's still a machine. It's only as good as in the old days, we used to say in computer, garbage in, garbage out. But if we put good information in, good information comes out. So it's going to be an incredible tool. Like anything else, internet came, then we took advantage of it. So this has been in the works probably already for 10 years, 20 years, and now we are seeing the results of that. So again, in simple ways, ਤੁਸੀਂ ਜਿੱਦਾਂ mention ਕੀਤਾ ਵੀ ਸਾਡਾ business a consulting business, we are always thinking how can we make our young consultants ਜਿਹੜੇ ਕਿ ਅਸੀਂ college ਤੋਂ hire ਕਰਦੇ ਹਾਂ ਬੱਚੇ, ਉਹਨਾਂ ਨੂੰ 1 ਸਾਲ ਦੇ ਵਿੱਚ 10 ਸਾਲ ਦਾ experience ਕਿੱਦਾਂ ਦੇ ਦਈਏ ਜੀ। And the way we can do it is ਅਸੀਂ over the years we have done thousands of engagements with our customers. ਤੇ ਜਿਹੜਾ ਸਾਡੀ ਉਹ knowledge collected ਹੈ, we try to collect it in every engagement. We save it in our computers, organize the data. ਤੇ ਇੱਕ tool ਜਿੱਦਾਂ OpenAI ਦਾ ਜਿਹੜਾ AI engine ਹੈ, ਉਹ ਸਾਰਾ content ਜੇ ਅਸੀਂ ਇਸ ਦੇ ਵਿੱਚ ਪਾ ਕੇ ਇਹਨੂੰ train ਕਰ ਲਈਏ ਇੱਕ ਕਿਸਮ ਦਾ robot, and it can be an assistant to our consultants. It'll make our people maybe 20% smarter, 10%, 30% smarter, and it makes it more efficient. So I think that's where I see the practical nature of it. Now we can take it to how do we teach our kids in high school or college, and with this great knowledge. Think about it, if we could take these professors who are at best universities, Harvard, Stanford, and take their knowledge and put it in a machine, now the machine becomes available to every child in the world. And so there are a lot of great benefits I think we see from it. But in the simplest terms, it's taking the knowledge of ਸਾਡੀ ਜਿਹੜੀ experience, ਜਿਹੜੀ knowledge ਅਸੀਂ create, we have formulas created, and how we make decisions, we can train the machine. Then machines have advantage over humans, that it has unlimited storage in a way. It can remember content exactly the way I mean, machine thakdi nahi hegi. It doesn't, it's not prone to human error. It doesn't have, a punch card ke mera clock out da time aa gaya hai ya mere bacche ro rahe hai. There are all of these things, right? And Jesse ji, jithe tusi benefit ya possibilities, positive possibilities ਦੀ ਗੱਲ ਕਰੇ, ਉੱਥੇ concerns ਵੀ ਉੱਠ ਰਹੇ ਕਿ ਇਸ ਟੈਕਨੋਲੋਜੀ ਨੂੰ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਹੈ ਕਿ ਅਗਰ ਇਸ ਟੈਕਨੋਲੋਜੀ ਨੂੰ ਗਲਤ ਪਾਸੇ ਯੂਜ਼ ਕੀਤਾ ਜਾਏ ਤਦ ਕੀ ਹੋ ਸਕਦਾ ਹੈ। ਖਾਸ ਕਰਕੇ ਜਦੋਂ ਅਸੀਂ ਪੋਲੀਟੀਕਲ ਰੈਮੀਫਿਕੇਸ਼ਨਸ ਦੀ ਗੱਲ ਕਰਦੇ ਹਾਂ, ਐਜੂਕੇਸ਼ਨ ਦੇ ਵਿੱਚ ਬਹੁਤ ਵੱਡੇ ਸਵਾਲ ਉੱਠ ਰਹੇ। ਕਦੀ ਇੱਕ ਟਾਈਮ ਸੀਗਾ ਜਦੋਂ ਟੀਚਰਸ ਕਹਿੰਦੇ ਸੀ, ਜਦੋਂ ਮੈਂ ਵੀ ਬੱਚੀ ਸੀ, ਟੀਚਰਸ ਕਹਿੰਦੇ ਸੀ ਕਿ ਮੈਥ ਦੇ ਵਿੱਚ ਤੁਸੀਂ ਮੂੰਹ ਜ਼ਬਾਨੀ ਮੈਥ ਨੂੰ ਰੱਟ ਲਓ, ਤੁਹਾਡੇ ਪੋਕਟ ਦੇ ਵਿੱਚ ਹਰ ਸਮੇਂ ਕੈਲਕੂਲੇਟਰ ਨਹੀਂ ਹੋਣਾ। And that was before the age of cell phones and smartphones, ਜਿੱਥੇ literally ਹਰ ਇੱਕ ਦੇ ਪੋਕਟ ਦੇ ਵਿੱਚ ਨਹੀਂ, ਕਦੀ ਕਵਾਰ ਤਾਂ ਤੁਹਾਡੀ ਜਿੱਥੇ ਘੜੀ ਹੋਣੀ ਚਾਹੀਦੀ ਉੱਥੇ ਵੀ ਤੁਹਾਡਾ ਕੈਲਕੂਲੇਟਰ ਹੁੰਦਾ ਹੈ। So we're kind of in this like early phase of ਸ਼ਾਇਦ ਇੱਕ ਨਵਾਂ era, right? ਇੰਦਰਜੀਤ ਜੀ,
Tell us about some of, kind of like in an introduction to ChatGPT ਕਿ ਜਿਨ ਲੋਕਾਂ ਦੀ ਕੁਝ ਕੰਸਰਨਸ ਉੱਠ ਰਹੇ ਹੈ ਉਹ ਇਸ ਟੈਕਨੋਲੋਜੀ ਨੂੰ ਲੈ ਕੇ ਕਿਉਂ ਗਲਤ ਪਾਸੇ ਸੋਚ ਰਹੇ ਕਿ ਇਹਨੂੰ ਗਲਤ ਪਾਸੇ ਅਗਰ ਯੂਜ਼ ਕੀਤਾ ਜਾਵੇ ਕੀ ਡਾਊਨ ਸਾਈਡਸ ਹੋ ਸਕਦੀਆਂ ਇੰਦਰਜੀਤ ਜੀ। ਹਾਂਜੀ ਅਸ਼ਮੀਤਾ ਜੀ, ਪਹਿਲਾਂ ਤਾਂ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ। ਬਹੁਤ ਵਧੀਆ ਟੌਪਿਕ ਤੁਸੀਂ ਲੈ ਕੇ ਆਏ ChatGPT, ਟਾਕ ਆਫ ਦਾ ਟਾਊਨ ਹੈ ਕਿ ਅੱਜ ਕੱਲ੍ਹ ਸਾਰੇ ਗੱਲਬਾਤ ਕਰ ਰਹੇ ਨੇ ਬਿਕੋਜ਼ ਮੈਨੂੰ ਲੱਗਦਾ ਹੈ ਕਿ ਫਰਸਟ ਆਫ ਆਲ ਇਹ ChatGPT ਦਾ ਮਤਲਬ ਹੈ ਜਨਰੇਟਿਵ ਪ੍ਰੀ ਟ੍ਰੇਨ ਟਰਾਂਸਫਾਰਮਰ। ਜੇ ਚੈਟ ਆਪਾਂ ਬੋਟਸ ਦੀ ਗੱਲ ਕਰ ਰਹੇ ਸੀ ਪਹਿਲਾਂ, ਜਿਹੜੇ ਬੋਟਸ ਹੁੰਦੇ ਸੀ ਉਹ ਸਮਾਰਟ ਨਹੀਂ ਹੁੰਦੇ ਸੀ। ChatGPT ਨੇ ਪ੍ਰੋਬਲਮ ਸੋਲਵ ਕਰਦੀ ਕਿ ਕੰਟੀਨਿਊਸ ਆਪਾਂ ਇਹਨਾਂ ਨਾਲ ਕਨਵਰਸੇਸ਼ਨ ਕਰਦੇ ਨੇ ਇਨ ਦ ਕੰਟੈਕਸਟ ਟੂ ਯੂਰ ਪ੍ਰੀਵੀਅਸ ਕੁਐਸਚਨ ਸੋ ਬੇਸਿਕ ਜਿਹੜਾ ਪਹਿਲਾਂ ਇਹਨਾਂ ਦਾ ਪ੍ਰੋਟੋਟਾਈਪ ਨਵੰਬਰ 30th 2022 ਨੂੰ ਰਿਲੀਜ਼ ਕੀਤਾ ਸੀ ਓਪਨ AI ਨੇ, ਉਹ ਇੱਕ ਤਰ੍ਹਾਂ ਨਾਲ ਬਹੁਤ ਸਿੰਪਲ AI ਦਾ ਐਗਜ਼ਾਮਪਲ ਸੀਗੀ ਕਿ ਆਪਾਂ ਕੋਈ ਵੀ ਕੁਐਸਚਨ ਪੁੱਛਦੇ ਹਾਂ ਤੇ ਆਪਾਂ ਨੂੰ ਬਹੁਤ ਡਿਟੇਲ ਤੇ ਆਲਮੋਸਟ ਕਰੈਕਟ ਆਨਸਰਸ ਮਿਲ ਰਹੇ। ਉਹਦੇ ਕਰਕੇ ਜੋ ਵੀ ਇਹਨਾਂ ਨੂੰ ਯੂਜ਼ ਕੀਤੇ ਦੇ ਫਰਸਟ ਯੂਜ਼ਰ ਸੀਗੇ ਜਿਨ੍ਹਾਂ ਨੇ ਸਾਈਨ ਅਪ ਕਰਕੇ ਉਹਨੂੰ ਟਰਾਈ ਕੀਤਾ, ਉਹਨਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ। ਇਹਦੇ ਕਰਕੇ ਇਸ ਦ ਫਰਸਟ ਟੈਕਨੋਲੋਜੀ ਪਲੈਟਫਾਰਮ ਵਿਚ ਗੇਨਡ ਓਵਰ 1 million users within 5 days. Wow. Now going back to your question about how technology can be used in incorrect way, like in the education space, right? There are a lot of guardrails we need. We need a governance around this type of technology, how students may not be writing essays, for example, just using ChatGPT and things like that. Mm-hmm. So even though it's an early technology, I think we need a good strategy around it, how to make sure it can be used beneficially for everyone. I'm glad you mentioned strategy, right? Because ਲੋਕੀ ਇਹੀ ਚੀਜ਼ ਨੂੰ ਨੈਵੀਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਸਾਡਾ ਵੀ ਇਹੀ ਗੋਲ ਹੈ ਕਿ ਇਸ ਕਨਵਰਸੇਸ਼ਨ ਦੇ ਨਾਲ ਅਸੀਂ ਇੱਕ ਡਾਇਲੌਗ ਸ਼ੁਰੂ ਕਰ ਸਕੀਏ ਕਿ ਇਹ ਟੈਕਨੋਲੋਜੀ ਸ਼ਾਇਦ ਅੱਜ ਇਹਦੀ ਚਰਚਾ ਸਿਰਫ ਹਾਈ ਟੈਕ ਫੀਲਡਸ ਦੇ ਵਿੱਚ ਜਾਂ ਇੰਟਰਨੈਟ ਸਰਕਲਸ ਦੇ ਵਿੱਚ ਹੋ ਰਹੀ ਹੈ। ਪ੍ਰੀਟੀ ਸੂਨ ਇਹਦੇ ਬਾਰੇ ਪੂਰੀ ਦੁਨੀਆ ਨੂੰ ਪਤਾ ਹੋਣਾ, ਜਿਸ ਤਰ੍ਹਾਂ ਫੇਸਬੁੱਕ, ਟਵਿੱਟਰ ਦੀ ਅੱਜ ਹਰ ਇੱਕ ਕੋਈ ਭਾਵੇਂ ਬਜ਼ੁਰਗ ਹੋਏ ਭਾਵੇਂ ਬੱਚਾ ਹੋਏ ਹਰ ਇੱਕ ਨੂੰ ਜਾਣਕਾਰੀ ਹੈਗੀ। ਸੋ kind of want to talk to you about all of these different areas ਜਿੱਥੇ ਇਹ ਟੈਕਨੋਲੋਜੀ ਲਾਗੂ ਹੋ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਸਮਾਂ ਆ ਰਿਹਾ, ਪਲੀਜ਼ ਤੁਸੀਂ ਦੋਨੋਂ ਇਸ ਤਰ੍ਹਾਂ ਜੁੜੇ ਰਹੋ। ਵਿਊਅਰਸ ਤੁਸੀਂ ਵੀ ਜੁੜੇ ਰਹੋ, ਖਾਸ ਕਰਕੇ ਜਦੋਂ ਇਸ ਨਵੀਂ ਟੈਕਨੋਲੋਜੀ ਜਿਹਨੂੰ ਜੈਨਰੇਟਿਵ ਆਰਟੀਫਿਸ਼ੀਅਲ ਇੰਟੈਲੀਜੈਂਸ ਕਿਹਾ ਜਾਂਦਾ ਹੈ ਇੱਕ ਨਵਾਂ ਪਹਿਲੂ ਲੈ ਕੇ ਆ ਰਹੀ, ਇੱਕ ਨਵਾਂ ਚੈਪਟਰ ਲੈ ਕੇ ਆ ਰਹੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਦਾਇਰੇ ਦੇ ਵਿੱਚ। ਕਿਸ ਤਰ੍ਹਾਂ ਭਾਵੇਂ ਐਜੂਕੇਸ਼ਨ ਹੋਏ ਭਾਵੇਂ ਪੋਲੀਟਿਕਸ, ਇਹ ਟੈਕਨੋਲੋਜੀ ਇੱਕ ਵੱਡਾ ਚੇਂਜ ਲੈ ਕੇ ਆਉਗੀ, ਉਹਦੀ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਫਰਜ਼ ਕਰੋ ਕਿ ਤੁਸੀਂ ਜੋ ਪੂਰੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਕਿਤਾਬ ਪੜ੍ਹੀ ਹੋਈ ਹੈ, ਉਹਦੀ ਸਾਰੀ ਜਾਣਕਾਰੀ ਤੁਹਾਡੇ ਪਰਿਵਾਰ ਦੇ ਵਿੱਚ ਹਰ ਇੱਕ ਮੈਂਬਰ ਨੇ ਜਿਨ੍ਹਾਂ ਨੇ ਕੋਈ ਵੀ ਕਿਤਾਬ ਪੜ੍ਹੀ ਹੈ ਉਹਨਾਂ ਦੀ ਸਾਰੀ ਜਾਣਕਾਰੀ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਮੁਲਕ ਦੇ ਵਿੱਚ ਇੱਕ ਬੰਦੇ ਨੇ ਜੋ ਕੋਈ ਕਿਤਾਬ ਪੜ੍ਹੀ ਹੋਈ ਹੈ ਉਹਨਾਂ ਦੀ ਸਾਰਿਆਂ ਦੀ ਜਾਣਕਾਰੀ ਇੱਕ ਜਗ੍ਹਾ 'ਤੇ ਅਵੇਲੇਬਲ ਹੋਵੇ। ਐਂਡ ਤੁਸੀਂ ਉਸ ਇੱਕ ਜਗ੍ਹਾ 'ਤੇ ਜਾ ਕੇ ਸਿਰਫ ਇੱਕ ਸਵਾਲ ਰੱਖਣਾ ਹੈ, ਭਾਵੇਂ ਉਹ ਸਵਾਲ ਸਿੰਪਲ ਹੋਵੇ ਭਾਵੇਂ ਬਹੁਤ ਹੀ ਕੰਪਲਿਕੇਟਿਡ ਕੋਈ ਐਲਜਬਰਾ ਦਾ ਸਵਾਲ, ਕੋਈ ਹਿਸਟਰੀ ਦਾ, ਇਕਨੋਮਿਕਸ ਦਾ, ਫਿਲਾਸਫੀ ਦਾ ਸਵਾਲ ਹੋਏ, ਬਟ ਉਹ ਸਾਰੀ ਕਿਤਾਬਾਂ ਦੀ ਜਾਣਕਾਰੀ ਨੂੰ ਸਰਚ ਕਰਕੇ ਇੱਕ ਪਰਫੈਕਟ ਆਰਗੂਮੈਂਟ, ਪਰਫੈਕਟ ਐਸੇ ਲਿਖਣ ਵਾਲੀ ਟੈਕਨੋਲੋਜੀ ਇਹੋ ਜਿਹੀ ਚੀਜ਼ ਐਗਜ਼ਿਸਟ ਕਰਦੀ ਹੈ। ਇਹਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਇਹ ਇੱਕ ਪ੍ਰੋਟੋਟਾਈਪ ਹੈ, ਤੁਸੀਂ ਕਹਿ ਲਓ ਇੱਕ ਟੈਸਟ ਹੈਗਾ, ਬਟ ਇਸ ਟੈਸਟ ਦੇ ਨਾਲ ਜੁੜੇ ਹੋਏ ਉਹ ਮਿਲੀਅਨਸ ਆਫ ਯੂਜ਼ਰਸ, ਇਸ ਟੈਸਟ ਦੇ ਨਾਲ ਜੁੜੇ ਹੋਏ ਮਾਈਕਰੋਸਾਫਟ ਜਿਹਨੇ ਬਿਲੀਅਨਸ ਆਫ ਡਾਲਰਸ ਆਲਰੇਡੀ ਪਾ ਚੁੱਕੇ ਇਸ ਟੈਕਨੋਲੋਜੀ ਦੇ ਵਿੱਚ। ਇਸ ਟੈਕਨੋਲੋਜੀ ਨੂੰ ਕਿਹਾ ਜਾ ਰਿਹਾ ਜੈਨਰੇਟਿਵ ਆਰਟੀਫਿਸ਼ੀਅਲ ਇੰਟੈਲੀਜੈਂਸ। ਇਸ ਪਲੈਟਫਾਰਮ ਦਾ ਨਾਂ ਹੈਗਾ ChatGPT। ਇਸ ਨੂੰ ਲੈ ਕੇ ਅੱਜ ਸਾਡੇ ਨਾਲ ਕੁਝ ਟੈਕ ਐਕਸਪਰਟਸ ਜੁੜੇ ਹਨ ਕਿ ਕਿਸ ਤਰ੍ਹਾਂ ਇਹ ਸਾਡੀ ਸੁਸਾਇਟੀ ਨੂੰ ਇੰਪੈਕਟ ਕਰਨ ਜਾ ਰਹੀ ਆਉਣ ਵਾਲੇ ਸਮੇਂ ਦੇ ਵਿੱਚ। ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਜੈਸੀ ਮਾਨ ਜੀ, ਇੰਦਰਜੀਤ ਸਿੰਘ ਜੀ ਜੁਆਇਨਿੰਗ ਅਸ ਫਰਮ ਟੈਕਸਸ। ਤੁਸੀਂ ਦੋਨੋਂ tech experts, so appreciate your time and your
ਇਨਸਾਈਟ ਇਹ ਕਾਫੀ ਇੱਕ ਨਵਾਂ ਟੌਪਿਕ ਅਸੀਂ ਲੈ ਕੇ ਆਏ ਹਾਂ ਬਟ ਇਟਸ ਲਾਈਕ ਯੂ ਸੈਡ ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਕਾਫੀ ਸਮੇਂ ਤੋਂ ਇਹਦੇ ਬਾਰੇ ਗੱਲ ਕਰ ਰਹੇ ਆ ਬਾਕੀ ਸਾਡੇ ਸਾਰਿਆਂ ਲਈ ਇਹ ਰੀਸੈਂਟਲੀ ਇੱਕ ਕਾਫੀ ਹੌਟ ਬਟਨ ਇਸ਼ੂ ਬਣ ਚੁੱਕਿਆ ਖਾਸ ਕਰਕੇ ਐਜੂਕੇਸ਼ਨ ਦੀ ਜਦੋਂ ਗੱਲ ਆਉਂਦੀ ਹੈ ਇੰਦਰਜੀਤ ਜੀ ਤੁਸੀਂ ਬ੍ਰੇਕ ਤੋਂ ਪਹਿਲੇ ਵੀ ਕਹਿ ਰਹੇ ਸੀ ਯੂ ਨੋ ਇਸ ਪ੍ਰੋਗਰਾਮ ਲਈ ਜਦੋਂ ਅਸੀਂ ਰਿਸਰਚ ਕਰ ਰਹੇ ਸੀ ਇੱਕ ਬਹੁਤ ਇੰਟਰਸਟਿੰਗ ਆਰਟੀਕਲ ਆਇਆ ਜਿਹਦੇ ਵਿੱਚ ਇੱਕ ਬਹੁਤ ਵੈਲ ਟੂ ਡੂ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਨੇ ਆਪਦੇ ਸਟੂਡੈਂਟ ਦਾ ਇੱਕ ਪੇਪਰ ਪੜ੍ਹਿਆ ਐਂਡ ਪ੍ਰੋਫੈਸਰ ਨੂੰ ਇੱਕਦਮ ਲੱਗਿਆ ਕਿ ਮੈਨੂੰ ਆਪਣੇ ਸਟੂਡੈਂਟ ਦੀ ਕਾਬਲੀਅਤ ਪਤਾ ਹੈ ਐਂਡ ਇਹ ਪੇਪਰ ਬਹੁਤ ਹੀ ਵਧੀਆ ਤਰੀਕੇ ਨਾਲ ਲਿਖਿਆ ਹੋਇਆ ਨੋ ਵੇ ਕਿ ਮੇਰੇ ਇਸ ਸਟੂਡੈਂਟ ਨੇ ਇਹ ਪੇਪਰ ਲਿਖਿਆ ਹੈ ਜਦੋਂ ਉਹ ਸਟੂਡੈਂਟ ਨੂੰ ਪੁੱਛਦਾ ਹੈ ਕਿ ਇਹ ਪੇਪਰ ਤੂੰ ਕਿਸ ਤਰ੍ਹਾਂ ਲਿਖਿਆ ਜਾਂ ਕਿੰਨੇ ਤੇਰੇ ਲਈ ਪੇਪਰ ਲਿਖਿਆ eventually the student confesses कि ये मैं ChatGPT एक online internet robot राही लिखिया है and the professor was shocked at how perfect the paper was इस मुकाम ते असी already पहुंच चुके हैं and ये ता सिर्फ prototype है इंद्रजीत जी you talked about it a little bit universities होन भावें school you know high school middle school what have you how should they evolve for this kind of technology ਸਭ ਤੋਂ ਪਹਿਲੇ ਤਾਂ challenges ਕੀ ਆਣਗੇ ਜਦੋਂ ਤੁਸੀਂ ਆਪਦੇ ਸਟੂਡੈਂਟਸ ਨੂੰ ਐਕਸਪੈਕਟ ਕਰਦੇ ਉਹ ਰਿਸਰਚ ਕਰਨ ਉਹ ਵੱਖ-ਵੱਖ ਸੋਰਸਿਸ ਦੇ ਵਿੱਚ ਜਾ ਕੇ ਇੱਕ opinion form ਕਰਨ ਐਂਡ ਹੁਣ ਉਹਨਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ how is that going to impact education and how does the education system evolve in this new scenario? ਹਾਂਜੀ very good side of the ChatGPT ਜਿਹੜਾ ਚਰਚਾ ਦਾ ਵਿਸ਼ਾ ਕਿ ਸਟੂਡੈਂਟਸ ਮਿਸਯੂਜ਼ ਨਾ ਕਰਨੇ ਟੈਕਨੋਲੋਜੀ ਨੂੰ ਕਿਉਂਕਿ ਜਿੱਦਾਂ ਤੁਸੀਂ ਐਗਜ਼ਾਮਪਲ ਦਿੱਤੀ ਕਿ ਇਟਸ ਵੈਰੀ ਈਜ਼ੀ ਟੂ ਰਾਈਟ ਐਨ ਐਸੇ ਜਸਟ ਇਨ ਮੈਟਰ ਆਫ ਸੈਕਿੰਡਸ ਨਾਓ ਤੇ ਉਸ ਤੋਂ ਬਾਅਦ ਕਿ ਜੋ ਐਜੂਕੇਸ਼ਨ ਇੰਸਟੀਟਿਊਸ਼ਨਸ ਨੂੰ ਉਹ ਉੱਦਾਂ ਦੀ ਜੋ ਰਿਸਰਚ ਜਾਂ ਬਿਹਾਈਂਡ ਦ ਸੀਨਸ ਵਰਕ ਸਟੂਡੈਂਟਸ ਨੂੰ ਕਰਨਾ ਚਾਹੀਦਾ ਉਹ ਨਹੀਂ ਕਰਨਗੇ ਉਹਦੀ ਇੱਕ ਐਗਜ਼ਾਮਪਲ ਸੀਗੀ ਕਿ for example in the past there were tools like plagiarism detect ਕਰਨ ਵਾਸਤੇ ਉੱਦਾਂ ਦੇ ਕਈ ਟੂਲਸ ਬਣਾਏ ਜਾ ਸਕਦੇ ਆ ਕਿ ਜਿੱਦਾਂ ਦੇ ਵਿੱਚ ਆਪਾਂ ਕੋਈ ਵੀ ਆਰਟੀਕਲ ਜਾਂ ਐਸੇ ਸਬਮਿਟ ਕੀਤਾ ਹੋਇਆ ਉਹਨੂੰ ਆਪਾਂ ਰਨ ਕਰ ਸਕੀਏ ਤੇ ਆਪਾਂ ਦੱਸ ਸਕੀਏ if it came through tools like ChatGPT. But on the other end, when we really look at the positive sides of technology like this, when we look at the traditional education model, it hasn't been changed for over years. ਥੋੜੀ ਜਿਹੀ ਆਪਾਂ ਨੂੰ ਕੋਵਿਡ ਕਰਕੇ ਉਹ ਚੇਂਜਸ ਆਈਆਂ ਸੀ ਉਹਦੇ ਆਪਾਂ ਔਨ ਸਾਈਟ ਤੋਂ ਆਨਲਾਈਨ ਮਾਡਲ ਚੇਂਜ ਕਰਤੇ ਸੀ ਬਟ OpenAI or artificial intelligence in general can really be a prescriptive model to students where every student has a unique way of learning. When there are like say 20 or 30 even 100 students sitting in a class, the one teacher is teaching the same way to every single student, but artificial intelligence can really change things in the future with how people want to learn, where they want to learn, and that can really impact the education as whole. Indrajit ji, you bring up an interesting point, right? ਅਸੀਂ ਤਾਂ students ਦੇ behalf ਤੋਂ ਇਸ conversation ਨੂੰ approach ਕਰ ਰਹੇ ਸੀ but ਤੁਸੀਂ teachers ਦੇ side ਤੋਂ ਵੀ ਆਪ ਦਾ comment ਇੱਥੇ ਰੱਖਿਆ which begs the question and Jesse ji, this is for you. You know, ਜਦੋਂ ਵੀ ਨਵੀਂ ਟੈਕਨੋਲੋਜੀ ਆਉਂਦੀ ਹੈ ਖਾਸ ਕਰਕੇ ਕੋਈ ਵੀ ਆਟੋਮੇਸ਼ਨ ਦੀ ਗੱਲ ਆਉਂਦੀ ਹੈ ਲੋਕੀ ਇੱਕਦਮ ਇੱਕ ਡਰ ਜਿਹਾ ਫੈਲ ਜਾਂਦਾ ਹੈ ਕਿ ਇਹਦੇ ਨਾਲ ਨੌਕਰੀਆਂ ਤਾਂ ਨਹੀਂ ਜਾਣਗੀਆਂ ਜਾਂ ਨੌਕਰੀਆਂ ਜਾਣਗੀਆਂ ਤਾਂ ਕਿੰਨੀ ਨੌਕਰੀਆਂ ਕਿਹਦੀ ਨੌਕਰੀਆਂ ਕੀ ਪ੍ਰੋਫੈਸ਼ਨਸ obsolete ਖਤਮ ਕੀਤੇ ਜਾਣਗੇ ਕਿਸੇ ਵੀ ਨਵੀਂ ਟੈਕਨੋਲੋਜੀ ਆਟੋਮੇਸ਼ਨ ਦੇ ਨਾਲ ਇਸ ਟੈਕਨੋਲੋਜੀ ਦੇ ਨਾਲ ਕਿੰਨਾ ਕੁ ਵਾਈਡ ਸਪਰੈਡ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਹਿਊਮਨ ਬਾਡੀਜ਼ ਦੀ ਇਸ ਵੇਲੇ ਲੋੜ ਹੈਗੀ ਭਾਵੇਂ ਉਹ ਟੀਚਰਸ ਦੀ ਹੀ ਗੱਲ ਕਰ ਲਓ ਜਿਸ ਤਰ੍ਹਾਂ ਇੰਦਰਜੀਤ ਜੀ ਨੇ ਕਿਹਾ ਹੈ ਉੱਥੇ ਉਹਦੇ ਬਜਾਏ ਉਹਦੀ ਪਲੇਸ ਦੇ ਵਿੱਚ ਇੱਕ ਰੋਬੋਟ ਜਾਂ ਇੱਕ ਆਟੋਮੇਟਿਡ ਕੋਡ ਇੱਕ ਪ੍ਰੋਗਰਾਮ ਇੱਕ ਟੈਕਨੋਲੋਜੀ ਨੂੰ ਇਸਤੇਮਾਲ ਕੀਤਾ ਜਾਏ that will be far better. I mean, how does this impact professions and jobs? Well, you know, I think overall, every technology has always improved quality of life and standard of living. So this is just continuation of that. I think it's an incredible opportunity, and it's going to improve the education the way it's delivered. It's a great equalizer,
and education can be delivered all over the world, and people who far in the remote places that could not have access to certain things, and now will have this tool which will be relatively inexpensive. What I've heard is Microsoft plans to integrate it into their technology in this year. So when you go to a Microsoft search tool or you're using Microsoft Word, this particular tool will be available to assist you, whether you're editing something in Microsoft Word or or you're searching for some information. I think overall, it's only going to help. It's going to make all of us better. We'll be able to do more, hopefully get paid more, and because I think it's a positive thing. I don't think it's going to take away anybody's job. It's probably going to help everybody do a better job and maybe take on more responsibilities. Certainly when we talk about people doing a better job, ਉਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ. I mean, I don't mean to use such a oversimplified example, but it is true that ਜਿਹੜਾ ਕਿਸੇ ਦਾ ਵੀ math ਅਗਰ ਕਦੀ weak ਸੀਗਾ, ਹੁਣ ਕਿਉਂਕਿ ਤੁਹਾਡੇ ਹੱਥ 'ਚ ਹਮੇਸ਼ਾ ਇੱਕ really high powered calculator, high powered computer ਹੁੰਦਾ ਹੈ, you are just a smarter person in general, right? But no doubt, ਜਿੱਥੇ ਚੰਗੀ ਟੈਕਨੋਲੋਜੀਜ਼ ਆਉਂਦੀਆਂ, ਉਹਨਾਂ ਦੇ ਮਾੜੇ uses ਵੀ ਸਮਝਣੇ ਜ਼ਰੂਰੀ ਹਨ. And while education is probably one area ਜਿਹਦੇ ਵਿੱਚ ਬਹੁਤ ਹੀ improvement ਆ ਸਕਦੀ, I think I agree with Inderjeet ji as well as you, Jesse ji, that ਇਸ ਫੀਲਡ ਦੇ ਵਿੱਚ ਕਿੰਨੇ ਸਦੀਆਂ ਤੋਂ ਇਨੋਵੇਸ਼ਨ ਨਹੀਂ ਆਏ. ਕੋਵਿਡ ਕਰਕੇ ਧੱਕੇ ਨਾਲ ਲੋਕਾਂ ਨੂੰ ਥੋੜ੍ਹਾ ਜਿਹਾ ਪੁਸ਼ ਕੀਤਾ ਗਿਆ ਕਿ ਤੁਸੀਂ ਇੱਕ ਨਵੀਂ ਅਪਰੋਚ ਅਪਣਾਓ ਜਦੋਂ ਐਜੂਕੇਸ਼ਨ ਮਾਡਲ ਦੀ ਗੱਲ ਆਉਂਦੀ ਹੈ. But what about politics, right? Now that's something ਜਿਹਦੇ ਵਿੱਚ ਅਸੀਂ already ਕੁਛ bad actors ਵੇਖੇ ਹੈ. ਅਸੀਂ already robots ਜਾਂ bots ਜਾਂ automated accounts ਦੀ activity ਵੇਖੀ ਹੈ. And in those areas that kind of technology has potential to sway elections, depending on ਤੁਸੀਂ ਕਿਹਦੇ ਨਾਲ ਗੱਲ ਕਰ ਰਹੇ ਹੋ, right? So I want to talk about the political impact of a technology like this. And once again, I know both of you guys are more techie, less political, but this is a political show, so we have to talk about it. Ek aur break that the sama aa gaya. Please don't go anywhere. Viewers, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ. ਕੁਝ ਸਾਲ ਪਹਿਲੇ ਇਹ ਕਿਹਾ ਗਿਆ ਸੀ ਕਿ ਰਸ਼ੀਆ, ਚਾਈਨਾ ਨੇ ਆਟੋਮੇਟਿਡ ਬੋਟਸ ਦੇ ਨਾਲ ਫੇਸਬੁੱਕ ਉੱਤੇ ਕੀ ਕੁਝ ਖਲਾਰਾ ਨਹੀਂ ਪਾਇਆ. ਉਹ ਤਾਂ ਫਿਰ ਵੀ ਬੰਦੇ ਯੂਜ਼ ਕਰ ਰਹੇ ਸੀ ਇਸ ਟੈਕਨੋਲੋਜੀ ਨਾਲ, ਤਾਂ ਉਹਦੀ ਵੀ ਲੋੜ ਨਹੀਂ ਹੋਣੀ. ਕਿਸ ਤਰ੍ਹਾਂ ਇਸ ਟੈਕਨੋਲੋਜੀ ਦਾ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ 'ਤੇ ਇੰਪੈਕਟ ਹੋ ਸਕਦਾ ਹੈ, ਉਹਦੀ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ. ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ. 2016 ਦੇ ਇਲੈਕਸ਼ਨ ਦੇ ਵਿੱਚ ਲਾਅ ਇਨਫੋਰਸਮੈਂਟ ਏਜੰਸੀਜ਼ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਪਾਇਆ ਸੀ ਕਿ ਰਸ਼ੀਅਨ ਇੰਟਰਨੈਟ ਰਿਸਰਚ ਏਜੰਸੀ, ਇਹ ਨਾਂ ਹੈਗਾ ਰਸ਼ੀਅਨ ਇੰਟਰਨੈਟ ਰਿਸਰਚ ਏਜੰਸੀ, ਨੇ ਕਿੰਨੇ ਹੰਡਰਡਸ ਆਫ ਲੋਕਾਂ ਨੂੰ ਇੰਪਲੋਏ ਕਰਕੇ multi-million dollars ਖਰਚ ਕਰਕੇ ਯੂਜ਼ਿੰਗ ਅਮਰੀਕਨ ਪਲੇਟਫਾਰਮਸ ਲਾਈਕ ਫੇਸਬੁੱਕ ਐਂਡ ਟਵਿੱਟਰ ਇਲੈਕਸ਼ਨ ਉੱਤੇ ਆਪ ਦਾ ਇਨਫਲੂਐਂਸ ਪਾਇਆ, ਇਲੈਕਸ਼ਨ ਨੂੰ ਮੋੜਨ ਦੀ ਕੋਸ਼ਿਸ਼ ਕੀਤੀ. ਸ਼ਾਇਦ ਉਹ ਸਕਸੈਸਫੁਲ ਵੀ ਹੋਏ. ਚਲੋ ਅਸੀਂ ਪੁਰਾਣੀ ਗੱਲਾਂ ਨਹੀਂ ਕਰ ਰਹੇ, ਬਟ ਉਸ ਟੈਕਨੋਲੋਜੀ ਦਾ ਇਸਤੇਮਾਲ ਜੋ ਕੀਤਾ ਗਿਆ, ਇੱਕ ਚੰਗੀ ਵਾਲੀ ਸੋਸ਼ਲ ਮੀਡੀਆ ਕਨੈਕਟੀਵਿਟੀ ਵਾਲੇ ਪਲੇਟਫਾਰਮ ਨੂੰ, ਫੇਸਬੁੱਕ ਨੂੰ ਇੱਕ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਗਿਆ. ਉਹਦਾ ਸ਼ਾਇਦ ਇੱਕ ਨਤੀਜਾ ਵੀ ਨਿਕਲਿਆ. ਹੁਣ ਅਸੀਂ ਕਿੰਨੇ ਸਾਲਾਂ ਬਾਅਦ ਇੱਕ ਉਸ ਤੋਂ ਕਿੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੀ ਗੱਲ ਕਰ ਰਹੇ ਹਾਂ, ਜਿਹਨੂੰ ਨਾ ਹੰਡਰਡਸ ਆਫ ਇੰਪਲੋਈਜ਼ ਦੀ ਲੋੜ ਹੈ, ਨਾ multi-million dollar ਬਜਟ ਦੀ ਲੋੜ ਹੈ. ChatGPT ਤੁਸੀਂ ਖੁਦ ਜਾ ਕੇ ਆਨਲਾਈਨ ਹੁਣੇ ਹੀ ਯੂਜ਼ ਕਰ ਸਕਦੇ ਹੋ ਆਲਰੇਡੀ. ਐਂਡ ਸ਼ੋਰਲੀ ਇਹਦਾ ਮਾਡਲ ਇਵੋਲਵ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਬਟ ਇਹਦੀ ਪੋਲੀਟੀਕਲ ਕੌਨਸੀਕੁਐਂਸਿਸ ਕੀ ਹੋ ਸਕਦੀਆਂ, ਇਸ ਚੀਜ਼ ਨੂੰ ਸਮਝਣ ਲਈ ਇੱਕ ਵਾਰੀ ਫਿਰ ਮੈਂ ਆਪਣੇ ਸਟੀਮਡ ਗੈਸਟ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ. ਜੈਸੀ ਜੀ, ਇੰਦਰਜੀਤ ਜੀ, ਇਹ ਜੋ ਸਾਡੀ ਅੱਜ ਕਨਵਰਸੇਸ਼ਨ ਹੋ ਰਹੀ ਹੈ, ਇਟਸ ਦ ਫਰਸਟ ਸਟੈਪ ਇਨ ਅੰਡਰਸਟੈਂਡਿੰਗ ਕਿ ਇਹ ਟੈਕਨੋਲੋਜੀ ਕਿਸ ਤਰ੍ਹਾਂ ਦਾ ਵੱਡਾ ਸੋਸਾਈਟਲ ਚੇਂਜ ਲੈ ਕੇ ਆ ਸਕਦੀ ਹੈ. ਐਂਡ ਆਈ ਥਿੰਕ ਜੈਸੀ ਜੀ, ਯੂ ਸੈਡ ਇਟ, ਜਦੋਂ ਵੀ ਕੋਈ ਨਵੀਂ ਟੈਕਨੋਲੋਜੀ ਆਉਂਦੀ ਹੈ,
there are folks who say कि ਇਹਦਾ disruptive impact ਕੀ ਹੋਏਗਾ, ਕਿਸ ਤਰ੍ਹਾਂ ਦੀ ਰੁਕਾਵਟਾਂ ਇਹ current societal model ਦੇ ਵਿੱਚ ਪਾ ਸਕਦੀ ਹੈ. Let's talk a little bit about the politics of new technology, ਖਾਸ ਕਰਕੇ artificial intelligence, ਇਹੋ ਜੀ AI. One of the criticisms is technology ਨੂੰ ਲੈ ਕੇ ਜੋ ਸੁਣਨ ਨੂੰ ਮਿਲ ਰਹੀ ਹੈ is think about the political process, right? ਜਦੋਂ ਕੋਈ lobbyist ਇਹ ਦੇਖਦਾ ਕਿ ਮੈਂ ਕਿਸ lawmaker ਨੂੰ ਆਪਣੇ ਕੰਪਨੀ ਦੇ ਖਾਤਰ ਇੱਕ ਬਿੱਲ ਤੇ ਵੋਟ ਪਾ ਸਕਦਾ, ਉਹਨਾਂ ਨੂੰ ਰਿਸਰਚ ਕਰਨੀ ਪੈਂਦੀ ਹੈ, ਉਹਨਾਂ ਨੂੰ lawmakers ਦੀ ਬੈਕਗਰਾਉਂਡ ਸਮਝਣੀ ਪੈਂਦੀ ਹੈ, ਕੀ ਉਹਨਾਂ ਦੇ ਵੀਕ ਪੁਆਇੰਟਸ ਹਨ, ਕੀ ਚੀਜ਼ਾਂ ਉਹਨਾਂ ਨੂੰ ਚੰਗੀ ਲੱਗਦੀਆਂ, ਐਂਡ ਉਸ ਰਿਸਰਚ ਦੇ ਨਾਲੋਂ ਜਾ ਕੇ ਉਹਨਾਂ ਨੂੰ ਕੁਝ ਵੀ ਪ੍ਰੋਪੋਜੀਸ਼ਨ ਦਿੰਦੇ, ਲੌਬੀ ਕਰਦੇ ਆ, ਰਾਈਟ? ਉਸ ਦੇ ਮੁਤਾਬਿਕ ਬਿਲਸ ਲਿਖੇ ਜਾਂਦੇ ਹੈ, there are draft memos, I mean a million things in that political process. ਅਗਰ ਇਹੋ ਜਿਹੀ ਟੈਕਨੋਲੋਜੀ ਇਹਨੂੰ ਹੋਰ ਵੀ ਫਾਈਨ ਟਿਊਨ ਕੀਤਾ ਜਾਏ, ਇਹਦੇ ਵਿੱਚ ਇੱਕ ਟਾਰਗੇਟਿੰਗ ਕੈਪੇਬਿਲਿਟੀ ਐਡ ਕੀਤੀ ਜਾਏ, ਉਹ ਲੌਬੀਇੰਗ ਐਫਰਟ ਜਿਹਦੇ ਵਿੱਚ ਕਿੰਨੇ ਹਿਊਮਨ ਬੋਡੀਜ਼ ਦੀ ਪਹਿਲੇ ਲੋੜ ਸੀਗੀ, ਉਹ ਐਲੀਮੀਨੇਟ ਹੋ ਜਾਂਦੀ ਹੈ. Jessie ji, from a high level perspective, how does a technology like this, whether it's a nefarious use, like maybe a bad actor like Russia or China infiltrating our elections, or a day-to-day use like lobbying efforts Washington DC ਦੇ ਵਿੱਚ, ਇਹੋ ਜਿਹੀ technology politics ਤੇ ਕੀ role play ਕਰ ਸਕਦੀ ਹੈ? Well, I think it's going to, it's hard to see, but maybe it's a couple of years away. This technology probably will be used in elections to strategize, and the parties to invest in the kind of candidates they choose, understanding the constituencies. Machine is going to be much better at guiding them. And now, if, like I said, before, that if the bad information gets in and other people can manipulate that, I mean, it's possible, subject to that. But I'm just thinking, what the elections, where the negative I see is the campaigns with more money will have advantage. Oh, of course. They will have access to better machines, better content, better, way of reaching out. And I think it's already ho raha, but it'll get even become more important, which means that the two-party system continues in the United States, that for somebody to come up, it takes so much more money. I think it will even get worse. Wow. Interesting comment about the money, right? Because ਅਸੀਂ already ਵੇਖ ਰਹੇ ਹਾਂ, ਭਾਵੇਂ ChatGPT ਇਸ ਵੇਲੇ ਇੰਟਰਨੈਟ ਤੇ ਕੋਈ ਵੀ ਜਾ ਕੇ ਲੌਗਇਨ ਕਰਕੇ ਆਪ ਦਾ ਕੁਐਸਚਨ ਪੁੱਛ ਸਕਦਾ ਹੈ. You already said it, Microsoft ਇੰਨੀ aggressive investment ਕਰ ਰਹੀ ਹੈ, billions of dollars, with the idea ਕਿ ਇਸ ਟੈਕਨੋਲੋਜੀ ਉੱਤੇ ਤਾਲਾ ਲਾਇਆ ਜਾਏ, ਇਹਨੂੰ monetize ਕੀਤਾ ਜਾਏ, or integrated with a paid platform, which Microsoft is currently. So that's definitely very interesting. Inderjeet ji, what do you think? Going forward, ਖਾਸ ਕਰਕੇ in the next couple of years, day to day average ਲੋਕਾਂ ਨੂੰ ਕਿਸ ਚੀਜ਼ ਬਾਰੇ aware ਹੋਣਾ ਚਾਹੀਦਾ ਹੈ ਜਿੱਥੇ ਤੱਕ ਇਹ ਟੈਕਨੋਲੋਜੀ ਦੀ ਗੱਲ ਆਉਂਦੀ ਹੈ, ਪੋਲਿਟਿਕਸ ਦੀ ਗੱਲ ਆਉਂਦੀ ਹੈ? ਹਾਂਜੀ, ਪੋਲਿਟਿਕਸ ਦੇ ਸਾਈਡ ਤੇ it's really important to be aware of these type of things that can happen. For example, automatically drafting letters about political decisions and then sending it over where you don't even have to press the email. Okay, automatically email chali jaye jo lawmakers ne, the lobbyists have that kind of power. We have seen some of the examples, but I would say everybody has to do their due diligence. For example, and historically we have seen social media had a power where people can be pushed one way or the other about a decision. The same thing with this new age technology. We just have to be aware what are the pros and cons of technologies like this, and focus on the positive side of it and the ethical use of these technologies. Ji, I have to say, Jessie ji, Inderjeet ji, ਤੁਸੀਂ ਦੋਨੋਂ optimists ਹੋ, because you're so maybe it's just the nature of your field, you're so
positive about this technology, and we certainly hope that जो तुहाडी उम्मीद है ਇਹੋ जी artificial intelligence ਲਈ ਇਸ ਨਵੇਂ chapter ਦੇ ਵਿੱਚ ਜਿੱਥੇ ਇਹ ਜਾ ਰਹੀ ਹੈ I sure hope that you guys are on the mark with this. But it'll be very interesting to see कि आने वाले समय ਦੇ ਵਿੱਚ ਕਿਸ ਤਰ੍ਹਾਂ ਇਹ evolve ਹੁੰਦੀ ਹੈ, ਕਿਸ ਤਰ੍ਹਾਂ ਇਹਦੀ daily use evolve ਹੁੰਦਾ ਹੈ. I will say one thing in closing. ਕਾਸ਼ ਜਦੋਂ ਮੈਂ ਕਾਲਜ ਜਾਂ ਗ੍ਰੈਜੂਏਟ ਸਕੂਲ ਵਿੱਚ ਸੀਗੀ ਇਹੋ ਜਿਹੀ ਟੈਕਨੋਲੋਜੀ ਐਗਜ਼ਿਸਟ ਕਰਦੀ we were just excited ਕਿ ਵਿਕੀਪੀਡੀਆ ਕੋਈ ਇੱਕ ਚੀਜ਼ ਐਗਜ਼ਿਸਟ ਕਰਦੀ ਸੀ. But even on Wikipedia there was sources. You could go and look at the individual sources, and at the end of the day paper ਤਾਂ ਬੰਦੇ ਨੂੰ ਖੁਦ ਹੀ ਲਿਖਣਾ ਪੈਂਦਾ ਸੀ. So today that's no longer the case, at least for these kids. It's an option, right? But in any case, interesting times that we live in. Jesse Maan ji, Inderjeet Singh ji, I appreciate both of you. ਤੁਹਾਡਾ ਟਾਈਮ ਕੱਢ ਕੇ ਤੁਸੀਂ ਸਾਡੇ ਨਾਲ ਜੁੜੇ ਇਸ ਬਹੁਤ ਹੀ ਇੰਟਰਸਟਿੰਗ ਕੰਪਲਿਕੇਟਡ ਟੌਪਿਕ ਨੂੰ ਕਾਫੀ ਸਿੰਪਲ ਸ਼ਬਦਾਂ ਦੇ ਵਿੱਚ ਵਿਊਅਰਸ ਨਾਲ ਡਿਸਕਸ ਕੀਤਾ. ਜ਼ਰੂਰ ਸਾਡੇ ਨਾਲ ਆ ਕੇ ਫਿਰ ਜੁੜੋ. I'm sure this is not the last time we're talking about this. Inderjeet ji, special shout out to your family, and ਤੁਹਾਨੂੰ ਦੋਨਾਂ ਨੂੰ hope you have a good rest of your evening. ਸਤਿ ਸ਼੍ਰੀ ਅਕਾਲ. Thank you. ਸਤਿ ਸ਼੍ਰੀ ਅਕਾਲ. Thank you. Once again, ਅੱਜ ਤਾਂ ਸਿਰਫ ਇੱਕ ਪਹਿਲਾ ਕਦਮ ਸੀਗਾ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਟੈਕਨੋਲੋਜੀ ਨੂੰ ਇਸ ਖਾਸ ਕਰਕੇ ਚੈਟ GPT ਪਲੇਟਫਾਰਮ ਨੂੰ ਤੁਹਾਡੇ ਨਾਲ ਸ਼ੇਅਰ ਕੀਤਾ. A very interesting thing. ਮੈਂ ਜ਼ਰੂਰ ਵਿਊਅਰਸ ਨੂੰ ਰეკਮੈਂਡ ਕਰਾਂਗੀ ਕਿ ਤੁਹਾਡੇ ਕੋਲ ਥੋੜ੍ਹਾ ਜਿਹਾ 2-5 ਮਿੰਟ ਹੋਣ ਜ਼ਰੂਰ ਜਾ ਕੇ ਇੰਟਰਨੈਟ 'ਤੇ ਇਹਨੂੰ ਟਰਾਈ ਕਰਿਓ. ਮੈਂ ਇਸ ਪ੍ਰੋਗਰਾਮ ਦੀ ਤਿਆਰੀ ਦੇ ਵਿੱਚ ਚੈਟ GPT 'ਤੇ ਜਾ ਕੇ ਸੌਫਟਵੇਅਰ ਨੂੰ ਪੁੱਛਿਆ, tell me about the pros and cons about ChatGPT. ਮੈਨੂੰ 1.5 ਪੇਜ ਦਾ ਇੱਕ ਐਸੇ ਲਿਖਿਆ ਪ੍ਰੋਗਰਾਮ ਨੇ ਆਪਣੇ ਬਾਰੇ ਕੀ ਚੰਗਾ ਕੀ ਮਾੜਾ ਹੈਗਾ. I mean it's crazy stuff. So ਮੈਂ ਜ਼ਰੂਰ ਵਿਊਅਰਸ ਨੂੰ ਇਨਕਰੇਜ ਕਰਾਂਗੀ ਤੁਸੀਂ ਵੀ ਜਾ ਕੇ ਆਪ ਦੇ ਲਈ ਇਹਨੂੰ ਟਰਾਈ ਕਰੋ ਐਂਡ ਸਾਨੂੰ ਜ਼ਰੂਰ ਲਿਖ ਕੇ ਦੱਸਿਓ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈ ਇਸ ਟੈਕਨੋਲੋਜੀ ਦੇ ਨਾਲ. ਸਾਡੇ ਲਈ ਜਾਂ ਸਾਡੇ ਗੈਸਟ ਦੇ ਕੋਈ ਕੁਐਸਚਨਸ ਕਮੈਂਟਸ ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com. ਹੁਣ ਸਾਨੂੰ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.